ਨਾਮ ਗੁਰਿੰਦਰ ਸਿੰਘ ਬਾਠ ਅਤੇ ਮੈਂ ਪਾਠਾਨਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹਾਂ ਅਤੇ ਮੈਨੂੰ ਕੁਛ ਟਾਈਮ ਪਹਿਲਾਂ ਐੱਸ ਐੱਲ ਈ ਰੋਗ ਹੋ ਗਿਆ ਸੀ ਅਤੇ ਉਹਨਾਂ ਕੀ ਸੀਗਾ ਮੇਰੇ ਜਿਵੇਂ ਫੇਸ ਦੇ ਉੱਤੇ ਮੈਂ ਕਰ ਹੁੰਦੀ ਆ ਉਵੇਂ ਉਹ ਕੀਤੀ ਫੇਸ 'ਤੇ ਦਾੜੀ 'ਤੇ ਵਾਲਾਂ 'ਤੇ ਉਹਦੇ ਬਾਅਦ ਮੈਂ ਇੰਗਲਿਸ਼ ਦਵਾਈਆਂ ਖਾਧੀਆਂ ਪਹਿਲਾਂ ਉੱਚੇ ਪਿੰਡ ਤੋਂ ਫਿਰ ਮੈਂ ਛੇ ਫੇਸ ਤੋਂ ਦਵਾਈਆਂ ਖਾਧੀਆਂ ਬਟ ਉਹਨੂੰ ਇੱਕ ਵਾਰ ਹਟਾਇਆ ਬਟ ਉਹ ਜਿਵੇਂ ਇੱਕ ਅੱਧੀ ਵਾਰ ਮੱਕੀ ਮਿੱਟੇ ਛੱਡ ਦੂਗੀ ਦਵਾਈ ਵਿੱਚ ਤਾਂ ਉਹ ਬਹੁਤ ਜ਼ਿਆਦਾ ਵੱਧ ਗਿਆ ਅਤੇ ਉਹਦੇ ਬਾਅਦ ਫਿਰ ਮੈਨੂੰ ਮੇਰੇ ਡੈਡੀ ਜਿਹੜੇ ਆਉਂਦੇ ਸੀਗੇ ਪਹਿਲਾਂ ਉਹਨਾਂ ਨੂੰ ਕੱਟੀਆਂ ਦਾ ਇਲਾਜ ਕੁਰਤੀ ਹੋਏ ਅਤੇ ਉਹ ਵੀ ਠੀਕ ਹੋਏ ਨੇ ਅਤੇ ਉਹਦੇ ਬਾਅਦ ਚਲੋ ਫਿਰ ਮੈਂ ਉਹ ਤੋਂ ਦਵਾਈ ਖਾਧੀ ਅਤੇ 3 ਹਫ਼ਤੇ ਵਿੱਚ ਮੇਰਾ ਲਗਭਗ ਸਭ ਕੁਛ ਠੀਕ ਹੋ ਗਿਆ ਹਲਕੇ ਹਲਕੇ ਬਟ ਉਹ ਵੀ ਛੇਤੀ ਡਾਕਟਰ ਸਾਹਿਬ ਕਹਿੰਦੇ ਠੀਕ ਹੋ ਗਿਆ।